जी आया नो प्यारे विद्यार्थियों, 12th क्लास दी इंग्लिश दी बुक रेनबो ऑफ इंग्लिश सेक्शन है लेसन टू दी मार्च किंग रीडिंग एंड एक्सप्लेनेशन दा पार्ट फोर। सो तुसी वीडियो नो बड़े ध्यान दे नाल सुनो ते जिहड़े शब्द औखे वाले आणगे उन्हां दे अर्थ दस्से जाणगे उह नाल दे नाल तुसी पंजाबी दे विच अपनी नोटबुक विच उतार लेने ने ते उन्हां नू याद कर लेना है। सो आओ शुरू करिए। पिछले पार्ट विच पार्ट थ्री विच असी इत्थे रुके सी जदों उहदे पिता जी फिलिप नू कहिंदे ने कि तू बेशक बेकरी दे काम कर लै पर नाल दे नाल अपनी पढ़ाई जारी रख। ते उह कहिंदे ने वैन यू हैव फिनिश्ड स्कूल यू कैन बिकम अ फुल टाइम बेकर। तो बाद की होंदा कहिंदे फिलिप विलिंगली एग्रीड टू कंटिन्यू हिज एजुकेशन। एग्रीड होंदा सहमत हो गया, विलिंगली मैंने खुशी खुशी सहमत हो गया टू कंटिन्यू हिज एजुकेशन की वो अपनी पढ़ाई जारी रखेगा। इस गल सहमत हो गया कि मैं बेकरी के काम भी करांगा ते पढ़ाई नहीं छड़ांगा। सो फिर 8:30 दैट इवनिंग उस आथण उस शाम नू 8:30 बजे फिलिप वेंट टू द बेकरी। फिलिप उस बेकरी विच गया जिहदे बारे ओहदे पिता ने दस पाई सीगी। ठीक है, ओहदा नाम चार्ली सी जिहड़ा बेकरी का ओनर सीगा। देयर ही वॉच द बेकरस एट वर्क। उत्थे उन्हें देखिया बेकर्स, बेकर नू बच्चे बेक का मतलब होंदा सेकना, तंदूर दे विच तपाना, ठीक है, या भुनना। ते बेकर नू असी पंजाबी च नानवाई कह दिंदे आ, तंदूरिया कह दिंदे आ। ठीक है, सो मैं नानवाई शब्द ही वरतांगा बेकर बेकर लई ते तंदूरिया भी वरतांगा। ठीक है, सो देयर ही वॉच द बेकरस। उत्थे उन्हें तंदूरिया नू कम करते देखिया, एट वर्क उन्हें कम करते देखिया। ते कम की गल, मिक्सिंग ब्रेड, ब्रेड जिहड़ी है नान जिहड़ा आटा है उहदा, उहनूं मिक्स करदे होए रलांदे ते मेकिंग पाइज। पाई हुंदा बच्चो जिद्दां इक टिक्की जी कह लो, जिद्दां असीं पिज़्ज़ा नहीं कटदे तिकोणा जिहा, जां जिहनूं असीं समोसे दी शेप कह दिंदे हां, उस आकार दी जिहड़ी थल्ले आटा हुंदा उत्ते कोई चीज़ां हुंदियां टॉपिंग्स हुंदियां उहनूं पाई कह दिंदे हां। ठीक है, इहदे यूरोप दे विच आपणा जिहड़े वैस्टर्न वर्ल्ड विच। सो मिक्सिंग ब्रैड एंड मेकिंग पाइज, उहनां नूं पाइयां बणांदे ते ब्रैड नूं मिक्स करदे देखिया। एवरीथिंग ही सॉ वॉज न्यू टू हिम। हर चीज़ जिहड़ी उहने उत्थे देखी उहदे लई नवीं सीगी। हुण असीं बच्चों कोई चीज़ां किन्नियां वरतदे हां, पर जिथे चीज़ां बनदियां जे तुसीं उह बनदियां देखो तुहानूं भी बड़ी हैरानी होएगी। सो एवरीथिंग ही सॉ वॉज न्यू टू हिम। जिहड़ी भी चीज़ उहने उत्थे देखी उहदे लई नवीं सीगी। एंड फॉर अ वाइल, फॉर अ वाइल मैने घड़ी क लई, थोड़ी देर लई, इट सीम्ड वेरी इंट्रस्टिंग। वो सारा बड़ा उहनूं रोचक जापिया, बड़ा वधिया जापिया। दी बेकरस इंप्रेस्ड फिलिप विद देयर स्पीड एंड स्किल। स्पीड मैंने फुर्ती, स्किल मैंने कला। जिहड़े तंदूरिए सीगे या नानबाई सीगे उन्होंने अपनी कला अते फुर्ती करके फिलिप नू बड़ा प्रभावित किया, पर फिलिप उन्होंने तो बड़ा प्रभावित होया उन्होंने कला देख के, उन्होंने स्पीड देख के। एंड ही वॉज अमेज्ड एट द अमाउंट ऑफ ब्रेड। अमेज होंगे भी बहुत ज़्यादा हैरान होना, हक्का बक्का रहना। ही वॉज अमेज, वो हक्का बक्का रह गया एट द अमाउंट ऑफ ब्रेड दैट वॉज बीइंग मेड। भी इन्नी वड्डी मात्रा में जी डबल रोटी ब्रेड जी सी वो बनाई जा रही सी, उस मात्रा देख के वो हक्का बक्का रह गया। हुण आम तो घर बंदा एक अद्धी ब्रेड लैके आता है, पर जिथे बनती उत्थे ढेरों ने ढेर बनते हैं, वो फिर दुकाना पर जाते हैं, दुकाना तो कई घर के खरीदते हैं, है ना। सो लेटर ही ग्रू टायर्ड, तो मगरों की वो थोड़ा मतलब थक गया। एंड स्लैप्ट, सौ गया वाइल द ब्रेड वॉज बेकिंग। जदों ब्रेड नू सेकिया जा रहा सीगा उस वेले थक गया ते सौ गया। फिर कहिंदे वेरी अर्ली दी नेक्स्ट मॉर्निंग, अगली सवेर वेरी अर्ली मैंने बड़ी छेती तड़के दी नेक्स्ट मॉर्निंग फिलिप हेल्प्ड लोड दी बिग बेकरी वैगन। वैगन होंदा बच्चों जिदा गड्डा नहीं होंदा, मतलब कोई चीज़ समान ढोन वाली, या जिदा जिस कैदी ढोए जाते हैं वाहन दे विच उन्हों भी असी वैगन कह दिंदे हां। जिहड़ी रेलवे का डब्बा होंदा उहनूं भी वैगन कह दिंदे आ। खास तौर ते माल ढोण वास्ते ट्रक होंदे ने, टैंपू होंदे ने, उहनां दा जिहड़ा पिछे डब्बा बणिआ जे समान लद्दिआ जांदा है उहनूं असीं वैगन कह दिंदे आ। सो बेकरी वाला भी ब्रैडां जिहड़ियां असीं तुसीं देखदे हो जिहड़ियां टैंपू जे होंदे ने, मिनी टैंपू ढक्के होंदे ने, डब्बे वांगू होंदे ने, तां कि चीज़ उत्तों की कोई मींह आ धुप धुप ना पवे, मिट्टी कट्टा ना पवे, वो दरवाजा बंद हो जाता। सो उहनूं असीं वैगन कह दिंदे आ। सो सवेरे बड़ी छेती, अगली सवेर बड़ी छेती उन्हें फिलिप ने वो जी बेकरी की वैगन सी, बेकरी का टैंपू सेगा या ट्रक सेगा, वो लदन लई मदद की। हूँ बेकरी उत्थे बेकरी तो बनी है, तो बेकरी का तो ट्रक आएगा और जाके दुकाना से सप्लाई करेगा। ठीक है, दैन ही वेंट आउट विद अ ड्राइवर टू डिलीवर द ब्रैड। तो फिर वो नाल ड्राइवर दे गया उस ब्रैड की डिलीवरी देने वास्ते।
ਹਰ ਥਾਂ ਤੇ ਉਹਦੇ ਬੱਝੇ ਹੋਣਗੇ ਵੀ ਇੰਨੀਆਂ ਬਰੈਡਾਂ ਇਸ ਦੁਕਾਨ ਤੇ ਦੇਣੀ ਹੈ, ਇੰਨੀਆਂ ਬਰੈਡਾਂ ਇਸ ਦੁਕਾਨ ਤੇ ਦੇਣੀ ਹੈ, ਇੰਨੀਆਂ ਬਰੈਡਾਂ ਇਸ ਦੁਕਾਨ ਤੇ ਦੇਣੀ ਹੈ। ਠੀਕ ਹੈ, ਅੱਗੇ ਦੁਕਾਨਾਂ ਤੋਂ ਫਿਰ ਜਿਹੜੇ ਉਹ ਲੋਕਲ ਘਰ ਦੇ ਲੋਕ ਨੇ ਉਹ ਖਰੀਦਦੇ ਨੇ। ਬਾਈ 8 o'clock ਅਰਥਾਤ ਸਵੇਰੇ 8 ਵਜੇ ਤੱਕ ਹੀ ਵਾਸ ਥਰੂ ਥਰੂ ਇਹਦਾ ਇੱਥੇ ਮਤਲਬ ਹੀ ਵਾਸ ਫਿਨਿਸ਼ਡ ਕਿ ਉਹਦਾ ਕੰਮ ਮੁੱਕ ਗਿਆ ਡਿਲੀਵਰੀ ਦਾ, ਐਂਡ ਵੈਂਟ ਹੋਮ ਟੂ ਬ੍ਰੇਕਫਾਸਟ ਅਤੇ ਉਹ ਫਿਰ ਘਰ ਸਵੇਰ ਦਾ ਖਾਣਾ ਖਾਣ ਗਿਆ। ਫਿਲਿਪ ਕੈਪਟ ਹਿਜ ਐਗਰੀਮੈਂਟ ਵਿਦ ਹਿਜ ਫਾਦਰ। ਫਿਲਿਪ ਨੇ ਆਪਣਾ ਜਿਹੜਾ ਇਕਰਾਰ ਸੀ ਉਹ ਕਾਇਮ ਰੱਖਿਆ। ਕਿਹੜਾ ਇਕਰਾਰ? ਕਿ ਮੈਂ ਬੇਕਰੀ ਦੇ ਨਾਲ ਬੇਕਰੀ 'ਤੇ ਕੰਮ ਕਰਨ ਦੇ ਨਾਲ ਨਾਲ ਆਪਣੀ ਪੜ੍ਹਾਈ ਜਾਰੀ ਰੱਖਾਂਗਾ। ਮਤਲਬ ਕਿ ਹੀ ਕੈਪਟ ਇਜ਼ ਪ੍ਰੋਮਿਸ, ਉਹਨੇ ਆਪਣਾ ਵਾਅਦਾ ਨਿਭਾਇਆ। ਕੈਪਟ ਇਜ਼ ਐਗਰੀਮੈਂਟ, ਐਗਰੀਮੈਂਟ ਹੁੰਦਾ ਜੋ ਆਪਸ ਵਿੱਚ ਸਾਡਾ ਇਕਰਾਰ ਹੋਇਆ, ਜੋ ਸਮਝੌਤਾ ਹੋਇਆ ਉਹਨੂੰ ਕਾਇਮ ਰੱਖਿਆ। ਐਂਡ ਵੈਂਟ ਟੂ ਸਕੂਲ, ਅਤੇ ਸਕੂਲ ਗਿਆ ਦੈਟ ਮੋਰਨਿੰਗ, ਉਸ ਸਵੇਰ ਸਕੂਲ ਗਿਆ। ਆਫਟਰ ਸਕੂਲ ਹੀ ਡਿਡ ਨਾਟ ਫੀਲ ਲਾਈਕ ਪਲੇਇੰਗ ਬੇਸਬਾਲ, ਅਤੇ ਸਕੂਲ ਮਗਰੋਂ ਉਹਨੂੰ ਬੇਸਬਾਲ ਖੇਡਣ ਦਾ ਜੀ ਨਾ ਕੀਤਾ, ਕਿਉਂਕਿ ਰਾਤੀ ਦੇ ਬੇਕਰੀ ਦੇ ਕੰਮ ਕੀਤਾ ਸੀ, ਫਿਰ ਸਕੂਲ ਗਿਆ, ਥੱਕ ਗਿਆ ਸੀਗਾ। ਟੂ ਟਾਇਰਡ ਟੂ ਡੂ ਐਨੀਥਿੰਗ ਐਲਸ, ਹੁਣ ਉਹ ਕੁਛ ਹੋਰ ਕਰਨ ਜੋਗਾ ਨਹੀਂ ਸੀਗਾ, ਇੰਨਾ ਇੰਨਾ ਥੱਕਿਆ ਸੀਗਾ ਕਿ ਉਹ ਕੁਛ ਹੋਰ ਕਰਨ ਜੋਗਾ ਨਹੀਂ ਸੀਗਾ। ਹੀ ਵੈਂਟ ਹੋਮ ਐਂਡ ਸੈਟ ਅਰਾਊਂਡ ਅੰਟਿਲ ਆਫਟਰ ਸਪਰ, ਸਪਰ ਦਾ ਮਤਲਬ ਸ਼ਾਮ ਦਾ ਖਾਣਾ, ਅਤੇ ਸ਼ਾਮ ਦੇ ਖਾਣੇ ਦੇ ਖਤਮ ਹੋਣ ਤੱਕ ਉਹ ਸਿਰਫ ਉੱਦਾਂ ਹੀ ਬੈਠਾ ਰਿਹਾ। ਸੈਟ ਅਰਾਊਂਡ ਹੋਣ ਕਿ ਇੱਥੇ ਬਹਿ ਗਿਆ, ਅਗਰ ਇੱਥੇ ਬਹਿ ਗਿਆ, ਥੱਕਿਆ ਜਿਹਾ ਸੀਗਾ, ਉਹਨੇ ਕੁਛ ਨਹੀਂ ਕੀਤਾ। ਦੈਨ ਇਟ ਵਾਜ਼ ਟਾਈਮ ਟੂ ਰਿਟਰਨ ਟੂ ਦਾ ਬੇਕਰੀ, ਹੁਣ ਸ਼ਾਮਾਂ ਪੈ ਗਈਆਂ, ਹੁਣ ਵੇਲਾ ਫਿਰ ਦੁਬਾਰਾ ਬੇਕਰੀ 'ਤੇ ਜਾਣ ਦਾ ਆ ਗਿਆ ਸੀਗਾ। ਵੇਅਰ ਹੀ ਸਪੈਂਟ ਅਨਦਰ ਈਵਨਿੰਗ ਵੈਰੀ ਮੱਚ ਲਾਈਕ ਦੀ ਫਸਟ, ਜਿੱਥੇ ਉਹਨੇ ਇੱਕ ਦੂਜੀ ਸ਼ਾਮ ਬਿਲਕੁਲ ਪਹਿਲੇ ਵਾਂਗ, ਪਹਿਲੀ ਸ਼ਾਮ ਵਾਂਗ ਬਿਤਾਈ। ਮਤਲਬ ਹੀ ਸਪੈਂਟ ਅਨਦਰ ਈਵਨਿੰਗ, ਅਨਦਰ ਮੈਨੇ ਇੱਕ ਹੋਰ ਈਵਨਿੰਗ ਬਿਤਾਈ, ਵੈਰੀ ਮੱਚ ਲਾਈਕ ਦੀ ਫਸਟ, ਬਿਲਕੁਲ ਉਵੇਂ ਜਿਵੇਂ ਪਹਿਲੀ ਸ਼ਾਮ ਬਿਤਾਈ ਸੀ। ਵੀ ਉਹੀ ਰੂਟੀਨ, ਬ੍ਰੈਡ ਨੂੰ ਮਿਕਸ ਹੋ ਰਹੀ ਹੈ, ਪਾਈਆਂ ਬਣ ਰਹੀਆਂ ਨੇ, ਬ੍ਰੈਡ ਨੂੰ ਬੇਕ ਕੀਤਾ ਜਾ ਰਿਹਾ, ਫਿਰ ਫਿਰ ਉਹ 'ਚ ਟਰੱਕ 'ਚ ਟੈਂਪੂ 'ਚ ਲੱਦਿਆ ਜਾ ਰਿਹਾ, ਫਿਰ ਡਿਲੀਵਰੀ ਦਿੱਤੀ ਜਾ ਰਹੀ, ਬਿਲਕੁਲ ਉਸ ਤਰ੍ਹਾਂ ਉਹਨੇ ਬਿਤਾਈ। ਫਿਰ ਕਹਿੰਦੇ ਆਫਟਰ ਹੈਲਪਿੰਗ ਵਿਦ ਦੀ ਮੋਰਨਿੰਗ ਡਿਲੀਵਰੀ, ਅਤੇ ਸਵੇਰ ਦੀ ਡਿਲੀਵਰੀ ਦੀ ਮਦਦ ਕਰਨ ਤੋਂ ਬਾਅਦ ਹੀ ਵੈਂਟ ਟੂ ਸਕੂਲ ਅਗੇਨ, ਉਹ ਫਿਰ ਸਕੂਲ ਗਿਆ। ਬਟ ਹੀ ਵਾਜ਼ ਟੂ ਟਾਇਰਡ ਟੂ ਲਰਨ ਮੱਚ, ਲਰਨ ਮੈਨੇ ਸਿੱਖਣ, ਹੁਣ ਉਹ ਇੰਨਾ ਥੱਕ ਚੁੱਕਾ ਸੀਗਾ ਕਿ ਉਹਦਾ ਪੜ੍ਹਾਈ ਵੱਲ ਪਾਸੇ ਧਿਆਨ ਨਹੀਂ ਗਿਆ, ਅਰਥਾਤ ਜੋ ਕੁਛ ਸਕੂਲ ਵਿੱਚ ਪੜ੍ਹਾਇਆ ਜਾ ਰਿਹਾ ਸੀਗਾ ਉਹਦੇ ਕੁਛ ਪੱਲੇ ਨਹੀਂ ਪਿਆ। ਹੀ ਵਾਜ਼ ਟੂ ਟਾਇਰਡ ਟੂ ਲਰਨ ਮੱਚ, ਮਤਲਬ ਕਿ ਇੰਨਾ ਥੱਕਿਆ ਸੀਗਾ ਕਿ ਉਹ ਬਹੁਤਾ ਉੱਥੇ ਜਾ ਕੇ ਕੁਛ ਸਿੱਖ ਨਾ ਸਕਿਆ ਉਸ ਦਿਨ। ਵੈਨ ਈਵਨਿੰਗ ਕੇਮ, ਜਦੋਂ ਸ਼ਾਮਾਂ ਪਈਆਂ, ਹੀ ਡਿਜੈਕਟਿਡਲੀ ਡਰੈਗਡ ਹਿਮਸੈਲਫ ਆਫ ਫੋਰ ਹਿਜ਼ ਥਰਡ ਨਾਈਟ ਆਫ ਵਰਕ ਐਟ ਦਾ ਬੇਕਰੀ। ਡਿਜੈਕਟਿਡ ਹੁੰਦਾ ਬੱਚਿਓ ਨਿਰਾਸ਼, ਉਦਾਸ, ਢਹਿੰਦੀ ਕਲਾ ਵਿੱਚ। ਸੋ ਡਿਜੈਕਟਿਡਲੀ ਦਾ ਮਤਲਬ ਹੋ ਗਿਆ ਢਹਿੰਦੀ ਕਲਾ ਦੀ ਹਾਲਤ ਵਿੱਚ, ਉਦਾਸੀਨਤਾ ਵਿੱਚ, ਨਿਰਾਸ਼ਤਾ ਵਿੱਚ। ਮਤਲਬ ਕਿ ਉਹ ਇੱਕਦਮ ਹੁਣ ਤੀਜੇ ਦਿਨ ਉਹਦਾ ਸਾਰਾ ਜੋਸ਼ ਠੰਡਾ ਪੈ ਗਿਆ ਸੀ ਬੇਕਰੀ ਦੇ ਕੰਮ ਕਰਨ ਦਾ। ਸੋ ਹੀ ਡਿਜੈਕਟਿਡਲੀ ਡਰੈਗਡ, ਡਰੈਗ ਹੁੰਦਾ ਧੂ ਕੇ ਲੈ ਜਾਣਾ, ਵੀ ਬੁਝੇ ਮਨ ਦੇ ਨਾਲ ਉਹਨੇ ਆਪਣੇ ਆਪ ਨੂੰ ਤੀਜੀ ਰਾਤ ਦੇ ਕੰਮ ਵਾਸਤੇ ਬੇਕਰੀ ਵਾਲੇ ਪਾਸੇ ਲੈ ਕੇ ਗਿਆ। ਵੀ ਉਹਨਾਂ ਉਹਦਾ ਸਾਰਾ ਜੋਸ਼ ਠੰਡਾ ਪੈ ਚੁੱਕਾ ਸੀਗਾ, ਉਹ ਬੜਾ ਉਦਾਸ ਸੀਗਾ, ਬੜਾ ਮਤਲਬ ਕਿ ਉਹਦਾ ਮਨ ਬੁਝਿਆ ਹੋਇਆ ਸੀਗਾ, ਅਤੇ ਡਰੈਗਡ ਮੈਨੇ ਮਨ ਮਾਰ ਕੇ, ਹੁਣ ਉਤਸ਼ਾਹ ਦੇ ਨਾਲ ਨਹੀਂ ਗਿਆ, ਡਰੈਗਡ ਮੇਰੀ ਖਿੱਚ ਕੇ ਜਿੱਦਾਂ ਉਹਨੂੰ ਕੋਈ ਲਿਜਾਇਆ ਗਿਆ ਹੋਵੇ, ਅਤੇ ਉਹ ਬੜੇ ਨਾ ਖੁਸ਼ ਹੋ ਕੇ ਤੀਜੀ ਰਾਤ ਦੇ ਕੰਮ ਲਈ ਬੇਕਰੀ 'ਤੇ ਗਿਆ। ਵਾਚਿੰਗ ਦੀ ਬੇਕਰਸ ਨੋ ਲੋਂਗਰ ਸੀਮਡ ਇੰਟਰਸਟਿੰਗ, ਕਹਿੰਦੇ ਹੁਣ ਤੰਦੂਰੀਆਂ ਨੂੰ, ਨਾਨਵਾਈਆਂ ਨੂੰ ਕੰਮ ਕਰਦੇ ਦੇਖ ਕੇ ਉਹਨੂੰ ਕੋਈ ਰੁਚੀ ਨਹੀਂ ਜਾਗੀ, ਉਹਨੂੰ ਕੋਈ ਵਧੀਆ ਨਹੀਂ ਲੱਗਿਆ, ਉਹ 'ਚ ਕੋਈ ਉਹ 'ਚ ਉਹਦਾ ਇੰਟਰਸਟ ਨਹੀਂ ਆਇਆ। ਪਹਿਲੇ ਦਿਨ 'ਤੇ ਬੜਾ ਪ੍ਰਭਾਵਿਤ ਹੋਇਆ ਸੀਗਾ, ਸੋ ਤੀਜੇ ਦਿਨ ਹੀ ਉਹਦਾ ਸਾਰਾ ਜਿਹੜਾ ਸੀ ਜੋਸ਼ ਸੀ ਉਹ ਠੰਡਾ ਹੋ ਗਿਆ। ਫਿਰ ਕਹਿੰਦੇ ਅਬਾਊਟ ਮਿਡ ਨਾਈਟ, ਅੱਧੀ ਰਾਤ ਦੇ ਲਾਗੇ ਛਾਗੇ, ਦੀ ਬੇਕਰਸ ਬੇਬੀ ਸਟਾਰਟਿਡ ਟੂ ਕਰਾਈ, ਜੋ ਮੇਨ ਤੰਦੂਰੀਆ ਸੀਗਾ, ਮਾਲਿਕ ਸੀਗਾ, ਉਹਦੇ ਘਰ ਵਿੱਚ ਹੀ ਉਹਦੀ ਉਹ ਬੇਕਰੀ ਸੀਗੀ। ਸੋ ਬੇਕਰਸ ਬੇਬੀ ਸਟਾਰਟਿਡ ਟੂ ਕਰਾਈ, ਜੋ ਉਹ ਬੇਕਰ ਸੀਗਾ ਤੰਦੂਰੀਆ ਸੀ ਚਾਰਲੀ, ਉਹਦਾ ਜਿਹੜਾ ਇੱਕ ਨਿੱਕਾ ਜਵਾਕ ਸੀਗਾ, ਜਿਹੜਾ ਨਿਆਣਾ ਸੀਗਾ, ਉਹਨੇ ਰੋਣਾ ਸ਼ੁਰੂ ਕਰ ਦਿੱਤਾ। ਦੀ ਬੇਕਰਸ ਵਾਈਫ, ਉਹ ਜਿਹੜਾ ਤੰਦੂਰੀਆ ਸੀ, ਉਹਦੀ ਪਤਨੀ ਨੇ ਕਿਹਾ, ਸੈਡ ਟੂ ਫਿਲਿਪ, ਫਿਲਿਪ ਨੂੰ ਕਿਹਾ, ਗੋ ਅਪਸਟੇਅਰਸ, ਵੀ ਪੌੜੀਆਂ 'ਤੇ ਉੱਪਰ ਚੜ੍ਹ ਕੇ ਜਾ, ਉੱਪਰ ਹੋਣੀ ਹੈ ਜਿੱਦਾਂ ਕਹਿ ਲਓ ਕਿ ਇੱਕ ਕਮਰਾ ਹੋਣਾ, ਮੰਜ਼ਿਲ ਹੋਣੀ, ਥੱਲੇ ਬੇਕਰੀ ਹੋਣੀ, ਉੱਤੇ ਰਹਿੰਦੇ ਹੋਣੇ ਨੇ। ਕਹਿੰਦੇ ਗੋ ਅਪਸਟੇਅਰਸ, ਵੀ ਪੌੜੀਆਂ ਰਾਹੀਂ ਉੱਪਰ ਜਾ, ਐਂਡ ਰੌਕ ਦੀ ਕ੍ਰੇਡਲ, ਹੁਣ ਬੱਚਿਓ ਇਹ ਦੇਖ ਲਓ, ਰੌਕ ਦਾ ਕ੍ਰੇਡਲ, ਕ੍ਰੇਡਲ ਹੁੰਦਾ ਭੰਗੂੜਾ, ਅਤੇ ਰੌਕ ਹੁੰਦਾ ਉਹਨੂੰ ਝੂਟੇ ਦੇਣੇ, ਵੀ ਨਿਆਣਾ ਜਿਹੜਾ ਰੋ ਰਿਹਾ ਹੈ ਭੰਗੂੜੇ ਵਿੱਚ ਪਿਆ, ਉਸ ਭੰਗੂੜੇ ਨੂੰ ਝੂਟੇ ਦੇ ਕੇ ਆ, ਉਹਨੇ ਨੇ ਉਹਨੂੰ ਕਿਹਾ। ਓਨਲੀ ਹਾਫ ਅਵੇਕ, ਅਵੇਕ ਮੈਨੇ ਜਾਗਿਆ ਹੋਇਆ, ਹਾਫ ਅਵੇਕ ਮੈਨੇ ਅੱਧਾ ਜਾਗਿਆ ਹੋਇਆ, ਅੱਧ ਸੁੱਤਾ ਜਿਹਾ, ਵੀ ਮਦਹੋਸ਼ੀ ਦੀ ਹੱਲ, ਵੀ ਉਹਨੂੰ ਪੂਰਾ ਜਾਗਿਆ ਹੋਇਆ ਨਹੀਂ ਸੀਗਾ, ਨੀਂਦ ਸਿਰ 'ਤੇ ਚੜ੍ਹੀ ਹੋਈ ਸੀਗੀ। ਓਨਲੀ ਹਾਫ ਅਵੇਕ, ਉਹ ਸਿਰਫ ਅੱਧ ਸੁੱਤਾ ਜਿਹਾ। ਪੂਅਰ ਫਿਲਿਪ, ਵਿਚਾਰਾ ਫਿਲਿਪ, ਡਿਡ ਐਜ ਸ਼ੀ ਰਿਕੁਐਸਟਡ, ਜਿਵੇਂ ਉਹਦੀ ਪਤਨੀ ਨੇ ਬੇਨਤੀ ਕੀਤੀ ਉੱਦਾਂ ਉਹਨੇ ਕੀਤਾ, ਮਤਲਬ ਕਿ ਉੱਪਰ ਗਿਆ ਭੰਗੂੜੇ ਨੂੰ ਝੂਟਾ ਦੇਣ।
ਦੀ ਕ੍ਰੇਡਲ ਸਵੈਮ ਬਿਫੋਰ ਫਿਲਿਪਸ ਸਲੀਪੀ ਆਈ ਐਜ਼ ਹੀ ਬਿਗਨ ਟੂ ਰੌਕ ਇਟ। ਅਰਥਾਤ ਜਿਵੇਂ ਹੀ ਫਿਲਿਪ ਨੇ ਉਸ ਨੂੰ ਪੰਗੂੜੇ ਨੂੰ ਝੂਟੇ ਦੇਣੇ ਸ਼ੁਰੂ ਕੀਤੇ ਤੇ ਫਿਲਿਪ ਦੀਆਂ ਜਿਹੜੀਆਂ ਸਲੀਪੀ ਆਈ, ਸਲੀਪੀ ਆਈ ਮੈਨੇ ਅੱਖਾਂ ਨੀਂਦ ਨਾਲ ਭਰੀ ਹੋਈ, ਅੱਖ ਦੇ ਮੋਹਰੇ ਜਿਹੜਾ ਪੰਗੂੜਾ ਸੀਗਾ ਉਹ ਤਰਦਾ ਨਜ਼ਰ ਆਵੇ। ਉਹਨੇ ਦਰਵਾਜ਼ੇ ਜਿੱਦਾਂ ਹਵਾ 'ਚ ਪਈ ਉਹ ਮਾੜੀ ਮਦੋਸ਼ੀ ਜਿਹਾ ਹਾਲ ਸੀਗਾ, ਅੱਧ ਸੁੱਤਾ ਜਿਹਾ ਸੀਗਾ, ਨੀ ਅੱਖਾਂ ਨੀਂਦ ਨਾਲ ਭਰੀਆਂ ਹੋਈਆਂ ਸੀਗੀਆਂ ਅਤੇ ਉਹਨੇ ਝੂਟਾ ਦਿੱਤਾ ਅਤੇ ਜਿਹੜਾ ਕ੍ਰੇਡਲ ਸੀਗਾ ਭੰਗੂੜਾ ਸੀਗਾ ਉਹਨੂੰ ਤਰਦਾ ਜਿਹਾ ਜਾਪੇ ਹਵਾ ਦੇ ਵਿੱਚ। ਠੀਕ ਹੈ, ਇਹਨਾਂ ਟਵਿੰਕਲਿੰਗ, ਹੁਣ ਟਵਿੰਕਲਿੰਗ ਹੁੰਦਾ ਹੈ ਬੱਚਿਓ ਬਹੁਤ ਥੋੜ੍ਹਾ ਸਮਾਂ ਅੱਖ ਝਮਕਣ ਜਿੰਨਾ ਸਮਾਂ, ਇਹਨਾਂ ਟਵਿੰਕਲਿੰਗ ਮੈਨੇ ਅੱਖ ਝਮਕਣ ਜਿੰਨੇ ਸਮੇਂ ਵਿੱਚ, ਅਰਥਾਤ ਦੇਖਦੇ ਦੇਖਦੇ ਹੀ ਹੈਡ ਫਾਲਨ ਅਸਲੀਪ, ਉਹ ਸੌਂ ਚੁੱਕਾ ਸੀਗਾ ਅਤੇ ਉੱਥੇ ਉਹ ਕ੍ਰੇਡਲ ਨੂੰ ਭੰਗੂੜੇ ਨੂੰ ਝੂਟੇ ਦਿੰਦਾ ਦਿੰਦਾ ਇੱਕਦਮ ਸੌਂ ਗਿਆ। ਇਗਨੋਰਿੰਗ ਦੀ ਬੇਬੀਜ਼ ਲਾਊਡ ਜੈਲਸ, ਬੇਬੀਜ਼ ਮੈਨੇ ਬੇਬੀ ਦੀਆਂ, ਬੱਚੇ ਦੀਆਂ, ਲਾਊਡ ਮੈਨੇ ਉੱਚੀਆਂ, ਜੈਲ ਮੈਨੇ ਚੀਕਾਂ, ਵੀ ਬੱਚਾ ਉੱਚੀ ਉੱਚੀ ਕੀਰਨੇ ਪਾ ਪਾ ਕੇ ਰੋ ਰਿਹਾ ਹੈ ਅਤੇ ਇਗਨੋਰਿੰਗ ਮੈਨੇ ਉਹ ਤੋਂ ਬੇਖਬਰ, ਉਹ ਤੋਂ ਬਿਲਕੁਲ ਅਵੇਸ, ਮਤਲਬ ਉਹਨੂੰ ਕੁਛ ਨਹੀਂ ਪਤਾ, ਉਹਨੂੰ ਕੋਈ ਸੁੱਧ ਬੁੱਧ ਨਹੀਂ ਸੀ, ਘੋੜੇ ਵੇਚ ਕੇ ਇੱਦਾਂ ਸੌ ਗਿਆ ਅਤੇ ਨਿਆਣਾ ਕੋਲ ਭੰਗੂੜੇ ਦੇ ਵਿੱਚ ਉੱਚੀ ਉੱਚੀ ਚੀਕੀ ਜਾ ਰਿਹਾ ਅਤੇ ਉਹਨੂੰ ਕੁਛ ਨਹੀਂ ਪਤਾ। ਵੈਨ ਦੀ ਬੇਬੀ ਕੰਟੀਨਿਊ ਟੂ ਕਰਾਈ, ਅਤੇ ਜਦੋਂ ਜਵਾਕ ਇੱਦਾਂ ਰੋਈ ਗਿਆ, ਇਟਸ ਮਦਰ ਰੈਨ ਅਪਸਟੇਅਰਸ, ਉਹਦੀ ਮਾਂ ਭੱਜ ਕੇ ਉੱਪਰ ਆਈ, ਟੂ ਸੀ, ਦੇਖਣ ਲਈ, ਵਟ ਵਾਜ਼ ਰੋਂਗ, ਕੀ ਗੜਬੜ ਸੀ, ਵੀ ਨਿਆਣਾ ਕਾਹਤੇ ਰੋਕੀ ਰੋਈ ਜਾ ਰਿਹਾ, ਮੈਂ ਤਾਂ ਫਿਲਿਪ ਨੂੰ ਉੱਪਰ ਭੇਜਿਆ ਵੀ ਭੰਗੂੜੇ ਨੂੰ ਝੂਟੇ ਦੇ ਅਤੇ ਨਿਆਣਾ ਚੁੱਪ ਹੋ ਜਾਏ ਅਤੇ ਨਿਆਣਾ ਤਾਂ ਰੋਈ ਜਾ ਰਿਹਾ। ਸ਼ੀ ਅਰਾਊਜ਼ਡ ਫਿਲਿਪ, ਉੱਥੇ ਦੇਖਿਆ ਫਿਲਿਪ ਸੁੱਤਾ, ਅਰਾਊਜ਼ ਮੈਨੇ ਉਠਾਉਣਾ, ਉਹਨੇ ਫਿਲਿਪ ਨੂੰ ਉਠਾਇਆ, ਉਹਨੇ ਝੰਜੋੜਿਆ ਹੋਣਾ, ਉਠਾਇਆ, ਐਂਡ ਸਕੋਲਡਿਡ ਹਿਮ, ਸਕੋਲਡ ਹੁੰਦਾ ਬੱਚਿਓ ਝਾੜ ਜੰਬ ਕਰਨੀ, ਝੜਕਣਾ, ਅਤੇ ਉਹਨੇ ਕੀ ਕੀਤਾ ਫਿਰ ਉਹਨੇ ਫਿਲਿਪ ਨੂੰ ਉਠਾਇਆ ਅਤੇ ਉਹਦੀ ਝਾੜ ਜੰਬ ਕੀਤੀ, ਉਹਨੂੰ ਡਾਂਟਿਆ, ਉਹਨੂੰ ਝਿੜਕਿਆ। ਵੈਨ ਫਿਲਿਪ ਗੋਟ ਹੋਮ ਆਫਟਰ ਡਿਲੀਵਰਿੰਗ ਬ੍ਰੈਡ ਔਨ ਦੀ ਥਰਡ ਮੋਰਨਿੰਗ, ਅਤੇ ਤੀਜੀ ਸਵੇਰ ਬ੍ਰੈਡ ਡਿਲੀਵਰ ਕਰਨ ਤੋਂ ਬਾਅਦ ਜਦੋਂ ਫਿਲਿਪ ਘਰ ਗਿਆ, ਹੀ ਵਾਜ਼ ਅਟਰਲੀ ਐਗਜ਼ੋਸਟਿਡ, ਐਗਜ਼ੋਸਟਿਡ ਦਾ ਮਤਲਬ ਤਾਂ ਵੈਸੇ ਹੁੰਦਾ ਬੁਰੀ ਤਰ੍ਹਾਂ ਥੱਕਿਆ ਹੋਣਾ, ਅਤੇ ਅਟਰਲੀ ਮੈਨੇ ਅੱਤ ਦਾ ਥੱਕਿਆ ਹੋਇਆ ਸੀ, ਮਤਲਬ ਕਿ ਉਹਦੀ ਬੜੀ ਬੁਰੀ ਹਾਲਤ ਸੀ, ਉਹ ਅੱਤ ਦਾ ਥੱਕਿਆ ਹੋਇਆ ਸੀ। ਹਿਸ ਫਾਦਰ ਸੈਡ, ਉਹਦੇ ਪਿਓ ਨੇ ਕਿਹਾ, ਹਾਊ ਡੂ ਯੂ ਫੀਲ ਦਿਸ ਮੋਰਨਿੰਗ, ਅਤੇ ਅੱਜ ਦੀ ਸਵੇਰ, ਇਹ ਸਵੇਰ ਤੈਨੂੰ ਕਿਵੇਂ ਲੱਗ ਰਿਹਾ ਹੈ। ਅਰਥਾਤ ਪਿਓ ਹੁਣ ਤਜਰਬੇਕਾਰ ਬੰਦਾ ਹੈ, ਉਹਨੇ ਜ਼ਿੰਦਗੀ ਹੰਢਾਈ ਹੋਈ ਹੈ, ਉਹਨੇ ਦੇਖ ਲਈ ਮੁੰਡੇ ਦੀ ਹਾਲਤ, ਅਤੇ ਉਹਨੇ ਕਿਸਮ ਦੀ ਉਹਨੂੰ ਟਿਚਰ ਕੀਤੀ ਕਹਿ ਲਓ, ਜਾਂ ਉਹਨੇ ਮਤਲਬ ਕਿ ਉਹਨੂੰ ਪੁੱਛਿਆ ਵੀ ਕੀ ਹਾਲ ਹੈ ਵੀ ਕਾਕਾ, ਹਾਂ ਬੇਕਰੀ ਦਾ ਨਸ਼ਾ ਲੱਥਿਆ ਕਿ ਨਹੀਂ ਲੱਥਿਆ। ਸੋ ਉਹਨੇ ਇੱਦਾਂ ਪੁੱਛਿਆ, ਹਾਊ ਡੂ ਯੂ ਫੀਲ ਦਿਸ ਮੋਰਨਿੰਗ, ਵੀ ਇਹ ਸਵੇਰ ਕਿਵੇਂ ਜਾਪ ਰਿਹਾ ਹੈ। ਬਟ ਫਿਲਿਪ ਫੈਲ ਸਾਊਂਡ ਅਸਲੀਪ ਬਿਫੋਰ ਈ ਗੁੱਡ ਆਂਸਰ, ਪਰ ਇਸ ਤੋਂ ਪਹਿਲੇ ਕਿ ਉਹ ਆਪਣੇ ਪਿਤਾ ਦੇ ਸਵਾਲ ਦਾ ਕੋਈ ਜਵਾਬ ਦਿੰਦਾ, ਉਹ ਬੜੀ ਡੂੰਘੀ ਨੀਂਦ ਵਿੱਚ ਸੌਂ ਚੁੱਕਾ ਸੀ। ਠੀਕ ਹੈ, ਇਹਨਾਂ ਲੋ ਵੋਇਸ ਮੱਧਮ ਆਵਾਜ਼ ਦੇ ਵਿੱਚ ਮਿਸਟਰ ਸੋਸਾ, ਮਿਸਟਰ ਸੋਸਾ ਮਤਲਬ ਕਿ ਫਿਲਿਪ ਦੇ ਪਿਤਾ ਨੇ ਮਰਮਰਡ ਮੈਨੇ ਬੁੜਬੜਾਇਆ, ਹੌਲੀ ਜੀ ਇੰਸਟਰਕਸ਼ਨ, ਹਿਦਾਇਤਾਂ ਟੂ ਮਿਸਿਸ ਸੋਸਾ, ਆਪਣੀ ਪਤਨੀ ਨੂੰ, ਫਿਲਿਪ ਦੀ ਮਾਂ ਨੂੰ, ਫਿਲਿਪ ਦੇ ਪਿਓ ਨੇ ਮੱਧਮ ਆਵਾਜ਼ ਵਿੱਚ ਹੌਲੀ ਜੀ ਹਿਦਾਇਤਾਂ ਦਿੱਤੀਆਂ। ਕੀ ਹਿਦਾਇਤ ਦਿੱਤੀ? ਗਿਵ ਦੀ ਲੈਡ, ਲੈਡ ਮੈਨੇ ਹੁੰਦਾ ਯੰਗ ਬੋਏ, ਅਸੀਂ ਪੰਜਾਬੀ 'ਚ ਕਹਿੰਦੇ ਹਾਂ ਗਬਰੂ। ਠੀਕ ਹੈ, ਕਹਿੰਦੇ ਗਿਵ ਦੀ ਲੈਡ ਸਮ ਬ੍ਰੇਕਫਾਸਟ, ਇਸ ਗਬਰੂ ਨੂੰ ਥੋੜ੍ਹਾ ਜਿਹਾ ਬ੍ਰੇਕਫਾਸਟ ਦੇ, ਐਂਡ ਪੁੱਟ ਹਿਮ ਟੂ ਬੈੱਡ, ਅਤੇ ਉਹਨੂੰ ਬਿਸਤਰੇ 'ਤੇ ਪਾ ਦੇ, ਲੈਟ ਹਿਮ ਸਲੀਪ ਆਲ ਡੇ, ਅਤੇ ਉਹਨੂੰ ਸਾਰਾ ਦਿਨ ਸੌਣ ਦੇ। ਉਹਨੂੰ ਪਤਾ ਲੱਗ ਗਿਆ ਸੀਗਾ ਉਹਦੀ ਹਾਲਤ ਖਰਾਬ ਹੈਗੀ ਹੈ, ਥੱਕਿਆ ਹੋਇਆ। ਦੈਟ ਈਵਨਿੰਗ ਹੀ ਸੈਟ ਟੂ ਹਿਸ ਸਨ, ਉਸ ਸ਼ਾਮਾਂ ਨੂੰ ਉਹ ਜਿਹੜੇ ਉੱਠਿਆ, ਹੁਣ ਇਹਦੇ ਸਵੇਰ ਦੀ ਗੱਲ ਸੀ ਨਾ, ਉਹਨੇ ਕਿਹਾ ਵੀ ਚਲੋ ਸਕੂਲ ਇਹਨੂੰ ਜਾਣ ਦੀ ਲੋੜ ਨਹੀਂ ਹੈਗੀ, ਇਹਨੂੰ ਸੌਣ ਦੇ ਸਾਰਾ ਦਿਨ। ਅਤੇ ਸ਼ਾਮ ਨੂੰ ਉਹਨੇ, ਹੁਣ ਚੌਥੀ ਸ਼ਾਮ ਹੋ ਗਈ ਨਾ, ਚੌਥੀ ਸ਼ਾਮ ਨੂੰ ਉਹਨੇ ਆਪਣੇ ਪੁੱਤ ਨੂੰ ਕਿਹਾ, ਅਫਕੋਰਸ ਯੂ ਸਟਿਲ ਵਾਂਟ ਟੂ ਬੀ ਅ ਬੇਕਰ, ਡੋਂਟ ਯੂ ਫਿਲਿਪ, ਮਤਲਬ ਉਹਨੇ ਉਹਨੂੰ ਟੀਚਰ ਕੀਤੀ, ਕਹਿੰਦੇ ਇਹ ਗੱਲ ਪੱਕੀ ਹੈ, ਨਿਸ਼ਚਿਤ ਤੌਰ 'ਤੇ ਤੂੰ ਹਾਲੇ ਵੀ ਬੇਕਰ ਹੀ ਬਣਨਾ ਚਾਹੁੰਦਾ ਹੈ, ਬੇਕਰ ਬਣਨਾ ਚਾਹੁੰਦਾ ਹੈ, ਕਿਉਂ ਨਹੀਂ ਫਿਲਿਪ, ਇੱਦਾਂ ਹੀ ਹੈ ਨਾ। ਉਹਨੇ ਉਹਨੂੰ ਮਤਲਬ ਕਿ ਛੇੜਿਆ, ਨੋ, ਉਹਨੇ ਇੱਦਾਂ ਕਿਹਾ, ਮਤਲਬ ਨਹੀਂ, ਗਰਾਉਂਡ ਦੀ ਵੀਰੀ ਬੋਏ, ਵੀਰੀ ਮੈਨੇ ਥੱਕਿਆ ਅਤੇ ਅੱਕਿਆ, ਥੱਕਿਆ ਅੱਕੇ ਮੁੰਡੇ ਨੇ ਗਰਾਉਂਡ ਮੈਨੇ ਦੁਖੀ ਹੋ ਕੇ ਆਵਾਜ਼ ਕੱਢੀ। ਗਰਾਉਂਡ ਹੁੰਦਾ ਕਿਤੇ ਸੱਟ ਵੱਜੀ ਹੋਈ, ਬੰਦਾ ਕਰਾ ਰਿਹਾ ਹੋਵੇ, ਦਰਦ ਵਿੱਚ ਬੋਲ ਰਿਹਾ ਹੋਵੇ, ਸੋ ਉਹਨੇ ਦਰਦਨਾਕ ਆਵਾਜ਼ ਵਿੱਚ ਉਸ ਥੱਕੇ ਹੋਏ ਮੁੰਡੇ ਨੇ ਕਿਹਾ, ਨੋ ਨਹੀਂ, ਆਈ ਵੁੱਡ ਰਾਦਰ ਡਾਈ ਦੈਨ ਬੀ ਅ ਬੇਕਰ, ਕਹਿੰਦੇ ਤੰਦੂਰੀਆ ਬਣਨ ਨਾਲੋਂ ਮੈਂ ਮਰਨਾ ਪਸੰਦ ਕਰਾਂਗਾ, ਆਈ ਵੁੱਡ ਰਾਦਰ ਡਾਈ, ਮਤਲਬ ਮੈਂ ਤਾਂ ਮਰ ਜਾਵਾਂਗਾ ਪਰ ਮੈਂ ਬੇਕਰ ਨਹੀਂ ਬਣਾਂਗਾ। ਉਹਦੀ ਐਸੀ ਹਾਲਤ ਹੋ ਖਰਾਬ ਹੋ ਚੁੱਕੀ ਸੀਗੀ। ਸੋ ਉਹਦੇ ਪਿਤਾ ਨੇ ਉਹਨੂੰ ਚੰਗਾ ਸਬਕ ਸਿਖਾਇਆ ਵੀ ਠੀਕ ਹੈ। ਕਈ ਬੰਦੇ ਕਹਿੰਦੇ ਨਾ ਬੱਚੇ, ਮੈਂ ਇੱਕ ਨਾ ਇੱਕ ਪੋਸਟ ਪਾਈ ਸੀ ਕੁਛ ਚਿਰ ਪਹਿਲਾਂ, ਮੇਰੀ ਉਹ ਚੈਨਲ 'ਤੇ ਪਈ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਕਮਿਊਨਿਟੀ ਵਿੱਚ ਜਾ ਕੇ ਨਾ, ਜਿਹੜੇ ਚੈਨਲ ਖੋਲੋਗੇ ਤਾਂ ਇੱਕ ਜਿੱਦਾਂ ਵੀਡੀਓਜ਼ ਆਉਂਦਾ ਹੈ, ਫਿਰ ਆਪਣਾ ਪਲੇਲਿਸਟ ਆਉਂਦਾ ਅਤੇ ਕਹਿੰਦੇ ਕਮਿਊਨਿਟੀ, ਉਹ 'ਤੇ ਮੈਂ ਕਦੀ ਕਦੀ ਪੋਸਟ ਪਾਉਂਦਾ, ਅਤੇ ਉਹ 'ਤੇ ਮੈਂ ਗੱਲ ਲਿਖੀ ਸੀਗੀ ਵੀ ਕੁਛ ਲੋਕ ਪੜ੍ਹ ਕੇ ਸਿੱਖਦੇ ਹਨ, ਕੁਛ ਲੋਕ ਸੁਣ ਕੇ ਸਿੱਖਦੇ ਹਨ, ਅਤੇ ਬਹੁਤੇ ਮੇਰੇ ਵਰਗੇ ਮੂਰਖ ਨੰਗੀਆਂ ਤਾਰਾਂ ਨੂੰ ਹੱਥ ਪਾ ਕੇ ਸਿੱਖਦੇ ਹਨ।
ਸੋ ਬੱਚਿਓ ਅਸੀਂ ਵੀ ਨੰਗੀਆਂ ਤਾਰਾਂ ਨੂੰ ਹੱਥ ਨਾ ਪਾਈਏ। ਜੇ ਸਿਆਣਾ ਬੰਦਾ ਸਾਨੂੰ ਕੋਈ ਸਿਆਣੀ ਗੱਲ ਕਹਿੰਦਾ ਹੈ ਤਾਂ ਉਹਨੂੰ ਸੁਣ ਕੇ ਵਿਚਾਰਨਾ ਚਾਹੀਦਾ ਅਤੇ ਉੱਥੇ ਅਮਲ ਕਰਨਾ ਚਾਹੀਦਾ, ਠੀਕ ਹੈ। ਉਹਦੇ ਨਾਲ ਫਿਰ ਸਾਨੂੰ ਇੱਦਾਂ ਦੀ ਮੁਸੀਬਤਾਂ ਦਾ ਟਾਕਰਾ ਨਹੀਂ ਕਰਨਾ ਪੈਂਦਾ। ਦੈਨ ਕੰਕਲੂਡਿਡ ਹਿਜ਼ ਫਾਦਰ ਜੈਂਟਲੀ, ਅਤੇ ਉਹਦੇ ਪਿਤਾ ਨੇ ਫਿਰ ਬੜੇ ਪਿਆਰ ਦੇ ਨਾਲ, ਜੈਂਟਲੀ ਮੈਨੇ ਬੜੇ ਪਿਆਰ ਦੇ ਕੰਕਲੂਡਿਡ, ਮੈਨੇ ਸਿੱਟਾ ਕੱਢਿਆ, ਨਤੀਜਾ ਕੱਢਿਆ। ਆਈ ਥਿੰਕ ਦੈਟ ਦੀ ਓਨਲੀ ਪ੍ਰੈਕਟੀਕਲ ਕੋਰਸ ਆਫ ਐਕਸ਼ਨ, ਪ੍ਰੈਕਟੀਕਲ ਕੋਰਸ ਆਫ ਐਕਸ਼ਨ ਮੈਨੇ ਰਾਹ ਕਰਨ ਵਾਲਾ ਕੰਮ, ਪ੍ਰੈਕਟੀਕਲ ਮੈਨੇ ਜੋ ਸਾਰਥਕ ਅਮਲ ਵਿੱਚ ਲਿਆਉਣ ਵਾਲਾ ਕੰਮ। ਕਹਿੰਦੇ ਪਿਤਾ ਨੇ ਕਿਹਾ ਫਿਰ ਮੈਨੂੰ ਲੱਗਦਾ ਹੈ ਕਿ ਇੱਕੋ ਇੱਕ ਰਾਹ ਜਿਹੜਾ ਹੈ ਜਿਹਨੂੰ ਅਮਲ ਵਿੱਚ ਲਿਆ ਜਾਣਾ ਚਾਹੀਦਾ ਹੈ ਇਸ ਟੂ ਮੇਕਅਪ ਵਿਦ ਐਸਪੂਟਾ। ਐਸਪੂਟਾ ਕੌਣ ਸੀ ਬੱਚਿਓ? ਉਹਦਾ ਫਿਲਿਪ ਦਾ ਟੀਚਰ ਜਿਹਦੇ ਨਾਲ ਉਹਦੀ ਬਹਿਸ ਹੋਈ ਸੀਗੀ ਅਤੇ ਝਗੜਾ ਹੋ ਗਿਆ ਸੀਗਾ, ਜਿਸ ਮਗਰੋਂ ਉਹਨੇ ਕਿਹਾ ਸੀਗਾ ਕਿ ਮੈਂ ਕੋਈ ਮਿਊਜ਼ਿਕ ਨਹੀਂ ਸਿੱਖਣਾ, ਮੈਂ ਬੇਕਰੀ 'ਤੇ ਕੰਮ ਕਰਨਾ। ਮੇਕਅਪ ਦੇ ਬੱਚਿਓ ਤਿੰਨ ਚਾਰ ਮਤਲਬ ਹੁੰਦੇ ਨੇ। ਇੱਥੇ ਮੇਕਅਪ ਦਾ ਮਤਲਬ ਹੁੰਦਾ ਹੈ ਕਿਸੇ ਨੁਕਸਾਨ ਦੀ ਭਰਪਾਈ ਕਰਨੀ ਜਾਂ ਸਮਝੌਤਾ ਕਰਨਾ। ਸੋ ਮੇਕਅਪ ਵਿਦ ਐਸਪੂਟਾ ਮੈਨੇ ਵੀ ਐਸਪੂਟਾ ਦੇ ਨਾਲ ਸੁਲਾਹ ਕਰਨੀ। ਕਹਿੰਦੇ ਇੱਕੋ ਹੀ ਇੱਕ ਰਾਹ ਜਿਹੜਾ ਪ੍ਰੈਕਟੀਕਲ ਰਾਹ ਉਹਨੂੰ ਬਚਿਆ ਹੈ ਕਿ ਐਸਪੀਟਾ ਐਸਪੂਟਾ ਆਪਣੇ ਟੀਚਰ ਕੋਲ ਜਾ, ਉਹਦੇ ਕੋਲ ਮਾਫੀ ਮੰਗ ਅਤੇ ਮੇਕਅਪ ਮੈਨੇ ਉਹਨਾਂ ਸਮਝੌਤਾ ਕਰ ਐਂਡ ਸਟਾਰਟ ਯੋਰ ਮਿਊਜ਼ਿਕ ਲੈਸਨਸ ਅਗੇਨ, ਅਤੇ ਮੁੜ ਕੇ ਆਪਣੇ ਸੰਗੀਤ ਦੇ ਜਿਹੜੀ ਸਿਖਲਾਈ ਹੈ ਉਹ ਸ਼ੁਰੂ ਕਰ। ਆਫਟਰ ਦੈਟ ਫਿਲਿਪ ਐਂਡ ਹਿਜ਼ ਮਿਊਜ਼ਿਕ ਟੀਚਰ ਬਿਕੇਮ ਦੀ ਬੈਸਟ ਆਫ ਫਰੈਂਡਸ। ਅਤੇ ਉਸ ਮਗਰੋਂ ਕੀ ਹੋਇਆ, ਮਤਲਬ ਕਿ ਜ਼ਿੰਦਗੀ ਨੇ ਇੰਨਾ ਵਧੀਆ ਮੋੜਾ ਲਿਆ ਕਿ ਫਿਲਿਪ ਅਤੇ ਉਹਦਾ ਮਿਊਜ਼ਿਕ ਟੀਚਰ ਐਸਪੂਟਾ ਉਹ ਸਭ ਤੋਂ ਗੂੜੇ ਫਰੈਂਡ ਦੋਸਤ ਬਣ ਗਏ। ਦੀ ਯੰਗਸਟਰ ਸਟੱਡੀਡ ਹਾਰਡ, ਯੰਗਸਟਰ ਜਿਹੜਾ ਨੌਜਵਾਨ ਸੀਗਾ ਫਿਲਿਪ, ਉਹਨੇ ਬੜੀ ਸਖਤ ਮਿਹਨਤ ਕੀਤੀ ਐਂਡ ਬਿਕੋਜ਼ ਹੀ ਪੋਜੈਸਡ ਰਿਮਾਰਕੇਬਲ ਐਬਿਲਿਟੀ, ਐਬਿਲਿਟੀ ਹੁੰਦਾ ਸਮਰੱਥਾ, ਪੋਜੈਸਡ ਮੈਨੇ ਉਹਦੇ ਪੱਲੇ ਸੀਗੀ ਜਾਂ ਉਹਦਾ ਮਾਲਿਕ ਸੀ, ਰਿਮਾਰਕੇਬਲ ਹੁੰਦਾ ਜ਼ਿਕਰ ਯੋਗ, ਕਿਉਂਕਿ ਉਹ ਇੱਕ ਜ਼ਿਕਰ ਯੋਗ ਸਮਰੱਥਾ ਦਾ ਮਾਲਕ ਸੀ, ਅਰਥਾਤ ਉਹਦੇ ਵਿੱਚ ਗੁਣ ਸੀ। ਉਹ 'ਚ ਇੱਕ ਸਿੱਖਣ ਦਾ ਮਿਊਜ਼ਿਕ ਦੀ ਵੀ ਕਲਾ ਦਾ ਗੁਣ ਸੀਗਾ ਅਤੇ ਉਹ ਸਿੱਖਣ ਲਈ ਉਤਸ਼ਾਹਿਤ ਵੀ ਸੀਗਾ। ਹੀ ਹੈਡ ਗੇਨਡ ਅ ਰਿਪੂਟੇਸ਼ਨ ਐਜ਼ ਅ ਫਾਈਨ ਵਾਇਓਲਿਨ ਪਲੇਅਰ, ਇੱਕ ਬਹੁਤ ਵਧੀਆ, ਇੱਕ ਮਤਲਬ ਇੱਕ ਵਧੀਆ ਫਾਈਨ ਮੈਨੇ ਨਿਖਰਿਆ ਹੋਇਆ, ਇੱਕ ਵਧੀਆ ਵਾਇਲਨ ਸਰੰਗੀ ਵਜਾਉਣ ਵਾਲਾ ਦੇ ਤੌਰ 'ਤੇ ਉਹਦੀ ਇੱਕ ਮਸ਼ਹੂਰੀ ਬਣ ਗਈ, ਉਹ ਮਸ਼ਹੂਰ ਹੋ ਗਿਆ। ਗੇਨਡ ਅ ਰਿਪੂਟੇਸ਼ਨ ਮੈਨੇ ਉਹਦੀ ਸ਼ੋਭਾ ਹੋ ਗਈ, ਉਹਦੇ ਆਲੇ ਦੁਆਲੇ ਆਪਣੇ ਇਲਾਕੇ ਵਿੱਚੋਂ ਜਾਣਿਆ ਜਾਣ ਲੱਗ ਗਿਆ ਕਿ ਇਹ ਮੁੰਡਾ ਨੌਜਵਾਨ ਬੜੀ ਵਧੀਆ ਸਰੰਗੀ ਵਜਾਉਂਦਾ ਹੈ। ਅਤੇ ਕਦੋਂ, ਬਾਏ ਦਾ ਟਾਈਮ ਹੀ ਵਾਸ 13 ਈਅਰਸ ਓਲਡ, ਜਦੋਂ ਤੱਕ ਅਜੇ 13 ਵਰ੍ਹਿਆਂ ਦਾ ਸੀਗਾ, ਉਹ ਇੱਕ ਬੜਾ ਵਧੀਆ ਸਰੰਗੀ ਵਜਾਉਣ ਵਾਲਾ ਜਾਣਿਆ ਜਾਣ ਲੱਗ ਗਿਆ। ਕਹਿੰਦੇ ਵਨ ਡੇ ਵਾਈਲ ਫਿਲਿਪ ਵਾਸ ਬਿਜ਼ੀ ਪ੍ਰੈਕਟਿਸਿੰਗ, ਇੱਕ ਦਿਨ ਜਦੋਂ ਫਿਲਿਪ ਆਪਣੀ ਇਹ ਅਭਿਆਸ ਕਰਨ ਵਿੱਚ, ਪ੍ਰੈਕਟਿਸ ਕਰਨ ਵਿੱਚ, ਵਾਇਲਨ ਵਜਾਉਣ ਦੇ ਵਿੱਚ ਰੁੱਝਿਆ ਹੋਇਆ ਸੀਗਾ, ਅ ਮੈਨ ਕੇਮ ਟੂ ਦੀ ਡੋਰ, ਇੱਕ ਆਦਮੀ ਉਹਦੇ ਦਰ 'ਤੇ ਆਇਆ, ਦਰਵਾਜ਼ੇ 'ਤੇ ਆਇਆ। ਹੀ ਸੈਡ, ਉਹਨੇ ਕਿਹਾ, ਉਸ ਆਦਮੀ ਨੇ ਕਿਹਾ, ਆਈ ਹੈਵ ਬਿਨ ਲਿਸਨਿੰਗ ਫੋਰ 5 ਮਿੰਟਸ, ਮੈਂ 5 ਮਿੰਟਾਂ ਤੋਂ, 5 ਮਿੰਟ ਦੀ ਦੇਰੀ, ਮਤਲਬ 5 ਮਿੰਟ ਤੋਂ ਮੈਂ ਤੈਨੂੰ ਸੁਣਦਾ ਆ ਰਿਹਾ ਹਾਂ, ਵੀ ਤੇਰੀ ਵਾਇਲਨ ਨੂੰ, ਤੇਰੀ ਸਰੰਗੀ ਨੂੰ ਸੁਣਦਾ ਆ ਰਿਹਾ ਹਾਂ। ਯੂ ਪਲੇ ਦੀ ਵਾਇਲਨ ਵੈਰੀ ਨਾਈਸਲੀ, ਤੂੰ ਸਰੰਗੀ ਬਹੁਤ ਵਧੀਆ ਢੰਗ ਨਾਲ, ਬਹੁਤ ਸੋਹਣੇ ਢੰਗ ਨਾਲ ਵਜਾਉਣਾ ਹੈ, ਠੀਕ ਹੈ। ਐਸੀ ਪਿਆਰੇ ਵਿਦਿਆਰਥੀਓ, ਸਾਡਾ ਪਾਰਟ ਨੰਬਰ 4, ਇਸ ਤੋਂ ਬਾਅਦ ਅਸੀਂ ਪਾਰਟ ਨੰਬਰ 5 ਅਤੇ 6 ਕਰਾਂਗੇ ਅਤੇ ਉਹਦੇ ਨਾਲ ਸਾਡਾ ਇਹ ਲੈਸਨ ਸਮਾਪਤ ਹੋ ਜਾਏਗਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੀ ਤਰ੍ਹਾਂ ਨੇਮ ਦੇ ਨਾਲ, ਉਤਸ਼ਾਹ ਦੇ ਨਾਲ ਅਤੇ ਅਨੁਸ਼ਾਸਨ ਦੇ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਅਤੇ ਅਗਲੇ ਵੀਡੀਓ ਤੱਕ ਲਈ ਗੁੱਡ ਬਾਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਰੱਬ ਰਾਖਾ, ਥੈਂਕ ਯੂ ਵੈਰੀ ਮੱਚ।